हाँ जी सत श्री अकाल दोस्तों, मैं ताड़ा अपना जोत बराड़ ते अज आपां पहुंचे हां दिल्ली टिकरी बार्डर ते 74 नंबर पोल दे कोले नेड़े दुर्गा पंप ते अज तुहानूं इत्थे ना इक ट्राली दिखाउणे आ ते पिंड भलाईयाणा बेगा पत्ती आ इन्हां दी जिला श्री मुक्तसर साहिब आ ते उह ट्राली दे तुहानूं दर्शन कराउणे आ। आपां इदां कह सकीए वी ट्राली जिवें मन लो वी 5 स्टार होटल दे कमरे नूं मात पाउण वाली गल करी पई आ बाई जी होरां ने ते आज फिर दिखाउणे आ तुहानूं ट्राली। बाबा जी सब तो पहला तो अपना नाम दसो जी। मेरा नाम हरनाम सिंह है जी। पिंड जी? पिंड भलाईयाणा, बाप दा नाम आनंद सिंह है, जिला मुक्तसर है। ठीक है जी। तहसील मुक्तसर अपने गिदड़वा। ठीक है जी। हाँ जी। ते बाबा जी किन्ना टाइम हो गया फिर इत्थे किसानी संघर्ष च आया नूं? इत्थे 10 महीने हो गए जी बैठे नूं पूरे। ठीक है जी। घरे गए आ के गए नहीं फिर आपां इत्थे पक्के डेरे लाए वे जी? दो वारी गए वे घरे, ओह वी दुख भरियां कहानियां च गए पंज पंज चार चार दिन। ठीक है जी। ये जिहड़ी बाबा जी आपां ट्राली देखदे आ बनाई तुसीं, बहुत सोहणी बनाई आ ये, ये फिर किदां मन च ख्याल आया जी वी ट्राली बनाई आपां? इत्थे बच्चे आए सी जी, उहनां दे मच्छर मुच्छर लड़िया ते उहनां ने पिंड जा के सारे पिंड नगर दे इकट्ठे हो के ते उहनां दा विचार बणिया वी ट्राली आए बणा ले। ठीक है जी। वी सारे पिंड दे सहयोग नाल बनाई आ? सारे पिंड दे नाल जी। हाँ, बच्चा बच्ची दा मतलब इहदे च पैसा हिस्सा। ठीक है जी। ते किन्नी इहदी लंबाई चढ़ाई है बाबा जी? ये 8 फुट चौड़ा ते 21-22 फुट लंबा। ठीक है जी। दोस्तों तुसीं देख सकते हो कि आपां कमरे वाली हर एक सहूलत इहदे विच आ, जिद्दां पक्खे आ, LCD लगी हुई आ, AC लग्या वा, डबल स्टोरी वैसे बनाई हुई आ, मान लो 10-11 जने उपर पै सकते, 10-11 जने नीचे पै सकते। ते बाबा जी किन्ना खर्चा आ गया इहनूं बनाउण ते जी? इहदे सने पाणी ट्राली 1-3 लाख ते 10,000 रुपया खर्चा। ठीक है जी। ओह सारे पिंड दे सहयोग नाल इकट्ठा करके फिर बनाए? सारे पिंड दा ही, सारे पिंड दा। ठीक है जी। ते की तुसीं कहना चाहुंदे बाबा जी संघर्ष बारे? फिर इस बारे चाहुंदे वी जे मोदी सारी दुनिया वध आवे तां छेती खरनी मन जे नहीं, 3 साल सानूं बहना ही पैणा, 2 होर बैठांगे, साल हो चलिया बैठण नूं। ਵੀ ਤੁਹਾਡਾ ਲੋਕਾਂ ਨੂੰ ਮੈਸੇਜ ਇਹੀ ਆ ਵੀ ਵੱਧ ਤੋਂ ਵੱਧ ਦਿੱਲੀ ਪਹੁੰਚੋ, ਵੀ ਤਾਂ ਜੋ ਆਪਾਂ ਜਲਦੀ ਤੋਂ ਜਲਦੀ ਕਾਨੂੰਨ ਰੱਦ ਕਰਾ ਸਕੀਏ। ਬਿਲਕੁਲ। ਜਿਹੜਾ 10ਵਾਂ ਮਹੀਨਾ ਆਊਗਾ ਉਹਦੇ 'ਚ ਬੀਬੀਆਂ ਵੱਧ ਤੋਂ ਵੱਧ ਆਉਣੀਆਂ, ਕਿਉਂ ਬੰਦਿਆਂ ਨੇ ਫਿਰ ਖੇਤੀ ਸੰਭਾਲਣੀ ਹੁੰਦੀ ਆ। ਠੀਕ ਹੈ ਜੀ। ਬੱਚੇ ਵੀ ਪਾਲਣੇ, ਉਦੋਂ ਕੰਮ ਦੀ ਰੁੱਤ ਹੋ ਜਾਂਦੀ ਹੈ। 20-21 ਤੋਂ ਬਾਅਦ ਫਿਰ ਬੰਦੇ ਆਉਣਗੇ, ਬੀਬੀਆਂ ਘਰ ਚਲੀਆਂ ਜਾਣਗੀਆਂ। ਠੀਕ ਹੈ ਜੀ। ਅਤੇ ਹੁਣ ਤਾਂ ਫਿਰ ਜਿੱਦਾਂ ਪਿੰਡ ਦੇ ਨੌਜਵਾਨ ਆਉਂਦੇ ਹੋਣਗੇ ਜਾਂ ਕੋਈ ਸਾਰੇ ਪਤਵੰਤੇ ਸੱਜਣ ਆਉਂਦੇ ਹੋਣਗੇ, ਬਹੁਤ ਆਰਾਮਦਾਇਕ ਜਗ੍ਹਾ ਬਣ ਗਈ ਜੀ। ਹਾਂਜੀ, ਇਹ ਮਤਲਬ ਐਂ ਬਣਾਈ ਗਈ ਜਦੋਂ ਬੱਚਿਆਂ ਦੇ ਮੱਛਰ ਲੜਿਆ ਉਹਨਾਂ ਨੇ ਸੋਚ ਕੇ ਬਣਾਈ ਹੈ ਵੀ ਇੱਥੇ ਬੀਬੀਆਂ ਬੰਦੇ ਤਾਂ ਕੱਟ ਸਕਦੇ, ਬੀਬੀਆਂ ਤੋਂ ਮੱਛਰ ਨਹੀਂ ਕੱਟਿਆ ਜਾਂਦਾ। ਹਾਂਜੀ। ਹਾਂ, ਮਤਲਬ ਬਾਕੀ ਕੋਈ ਇਤਰਾਜ਼ ਨਹੀਂ, ਕਿਸੇ ਨਗਰ ਦੀਆਂ ਬੀਬੀਆਂ ਆ ਜਾਣ ਉਹ ਪੈ ਸਕਦੀਆਂ। ਠੀਕ ਹੈ ਜੀ। ਵੀ ਆਪਦਾ ਇਨਸਾਨ ਨਾਲ ਬੰਦਾ ਲਈ ਆਉਣ ਪਿੰਡ ਦਾ ਅਤੇ ਆ ਕੇ ਪੈ ਜਾਣ ਸਕਦੇ ਆ ਜੀ। ਮਤਲਬ 8 ਫੁੱਟ ਚੌੜਾ ਹੈ, 21-22 ਫੁੱਟ ਲੰਬਾ। ਠੀਕ ਹੈ ਜੀ। ਅਤੇ ਕਿਸਾਨੀ ਸੰਘਰਸ਼ ਬਾਰੇ ਤੁਸੀਂ ਹੋਰ ਕੁਛ ਕਹਿਣਾ ਚਾਹੁੰਦੇ ਹੋ ਬਾਬਾ ਜੀ? ਬਾਕੀ ਕਿਸਾਨੀ ਸੰਘਰਸ਼ ਬਾਰੇ ਲੋਕਾਂ ਦੇ, ਜੇ ਲੋਕ ਵੱਧ ਆਉਣਗੇ ਤਾਂ ਛੇਤੀ ਮੰਨਾ ਮੰਨੀ ਹੈ, ਜੇ ਘੱਟ ਆਉਣਗੇ ਤਾਂ ਫਿਰ ਤਾਂ ਮਤਲਬ ਜਿੰਨਾ ਚਿਰ ਨਵੀਆਂ ਮੋਦੀ ਨੂੰ ਹਰਾਉਂਦੇ ਨਹੀਂ, ਹਰ ਇੱਕ ਸੂਬੇ 'ਚੋਂ ਹਰਾ ਕੇ ਲਿਆਵਾਂਗੇ, UP 'ਚੋਂ ਹਰਾਵਾਂਗੇ, UP ਨੇ ਨਿਖਾਲਸ ਬਣਾਇਆ, UP 'ਚੋਂ ਉਹਨੂੰ 0 ਕਰ ਦੇਵਾਂਗੇ। ਠੀਕ ਹੈ ਜੀ। ਹਾਂਜੀ। ਵੀ ਤੁਹਾਡਾ ਮੈਸੇਜ ਇਹੀ ਆ ਵੀ ਵੱਧ ਤੋਂ ਵੱਧ ਆਪਦੇ ਕੰਮ ਧੰਦੇ ਛੱਡ ਕੇ ਤੇ ਇੱਥੇ ਦਿੱਲੀ ਪਹੁੰਚੋ। ਇਹ ਕਿੱਥੋਂ ਕਿੱਥੋਂ ਬਣਾਈ ਹੈ ਬਾਬਾ ਜੀ, ਕਿੱਥੋਂ ਤਿਆਰ ਕਰਵਾਈ ਹੈ? ਪਿੰਡ ਭਲਾਈਆਣਾ ਚੋਂ ਹੀ ਕਰਾਈ ਹੈ ਜੀ। ਠੀਕ ਹੈ ਜੀ। ਹਾਂ, ਉਹਨਾਂ ਨੇ ਇਕੱਲਾ ਲੋਹਾ ਲਾਇਆ, ਬਾਕੀ ਵੇਚਾਂ ਨੇ ਮਿਹਨਤ ਕਰਕੇ ਆਪ ਦੂਜਾ ਕੰਮ ਕਰਿਆ, ਬਿਜਲੀ ਦਾ ਵੀ ਕੰਮ ਆ, ਪਲਾਈ ਵਾਲਾ ਸਾਰਾ ਉਹਨਾਂ ਨੇ ਆਪ ਕਰਿਆ। ਬਾਹਰ ਮੈਂ ਦੇਖ ਰਿਹਾ ਸੀਗਾ ਜੀ ਸੋਲਰ ਸਿਸਟਮ ਵੀ ਲੱਗਿਆ ਹੋਇਆ ਇਹਦੇ 'ਚ? ਨਹੀਂ ਜੀ, ਸੋਲਰ ਸਿਸਟਮ ਦੀਆਂ ਪਲੇਟਾਂ ਘਰ ਪਈਆਂ, ਹਜੇ ਇੱਥੇ ਨਹੀਂ ਆਈਆਂ। ਅੱਛਾ ਜੀ। ਉਦੋਂ ਮਿਲੀਆਂ ਨਹੀਂ ਸੀ ਜਦੋਂ ਇੱਥੇ ਆਏ ਸੀ, ਉਦੋਂ ਸਾਡੇ ਕੋਲ ਇੱਕ ਇਨਵੈਟਰ ਸੀ, ਇੱਕ ਜਗਨੇਟਰ ਸੀ। ਠੀਕ ਹੈ ਜੀ। ਹਾਂ, ਹੁਣ ਜਦੋਂ ਬੱਚੇ ਆਉਣਗੇ ਉਹਦੇ ਸੋਲਰ ਲੈ ਕੇ ਆਉਣਗੇ। ਠੀਕ ਹੈ ਜੀ। ਸੋਲਰ ਤਾਂ ਲੁਧਿਆਣੇ ਵਾਲਿਆਂ ਦੀ ਟਰਾਲੀ ਆਪਣੇ ਨਾਲ, ਉਹਨਾਂ ਦੇ ਲੱਗਿਆ, ਉਹਨਾਂ ਦਾ AC ਵੀ ਲੱਗਿਆ, ਉਹਨਾਂ ਬੰਦਿਆਂ ਨੂੰ ਵੇਖ ਕੇ ਆਪਾਂ ਬਣਾਇਆ। ਠੀਕ ਹੈ ਜੀ। ਨਹੀਂ, ਬਹੁਤ ਵਧੀਆ ਚੀਜ਼ ਬਣੀ ਹੋਈ ਆ ਬਾਬਾ ਜੀ, ਆਰਾਮਦਾਇਕ ਵੀ ਆ, ਇੱਕ ਦੇਖਣ ਯੋਗ ਵੀ ਚੀਜ਼ ਬਣੀ ਹੋਈ ਆ ਨਾ, ਪਿੰਡ ਦਾ ਬਹੁਤ ਤੁਹਾਡਾ ਸਹਿਯੋਗ ਕਰਕੇ ਬਣੀ ਹੋਈ ਆ। ਅਸੀਂ ਵੀ ਹੁਣ ਇੱਥੋਂ ਚੱਲ ਕੇ ਆਏ, ਜਦੋਂ ਦੇਖਿਆ ਅੰਦਰ ਬੈਠ ਕੇ ਆਏ, ਦਿਲ ਖੁਸ਼ ਹੋ ਜਾਂਦਾ ਜੀ, ਮਨ ਵੀ ਲੱਗਦਾ ਇੱਥੇ ਦੇਖ ਕੇ। ਇੱਕ ਮਤਲਬ ਦੂਜਾ ਹਾਲ ਕਮਰਾ ਵੀ ਬਣਾਇਆ ਹੋਇਆ। ਅੱਛਾ ਜੀ। ਉਹ 'ਤੇ ਵੀ 19,000 ਰੁਪਇਆ ਲਾਇਆ ਹੋਇਆ। ਠੀਕ ਹੈ ਜੀ। ਹਾਂ, ਲੋਹੇ ਦਾ ਬਣਾ ਕੇ ਉਹਦੇ ਮੰਜੇ 15 ਰੱਖੇ ਹੋਏ ਆ।
ਠੀਕ ਹੈ ਜੀ। ਮਤਲਬ ਕੋਈ ਸਹੂਲਤ ਨਹੀਂ, ਉਹ ਕਮੀ ਨਹੀਂ। ਸਾਡੇ ਕੋਲ ਪੱਖੇ ਵੀ ਹੈ, ਕੂਲਰ ਵੀ ਹੈ, ਹਰ ਇੱਕ ਚੀਜ਼, ਫਰਿੱਜ ਵੀ ਹੈ। ਇਹ ਨਹੀਂ ਗੱਲ ਵੀ ਘਰ ਦੀ ਰਸੋਈ ਵਾਲਾ ਸਮਾਨ ਵੀ ਕਮੀ ਹੋਵੇ, ਉਹ ਵੀ ਵਾਧੂ ਹੈ। ਕਿਉਂ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਤਾਂ ਇੱਥੇ ਮੰਨ ਲਓ ਵੀ ਘਰ ਹੀ ਇੱਕ ਘਰ ਹੀ ਬਣਿਆ ਵਾ ਆਪਣਾ। ਇਹ ਮੇਰਾ ਤਾਂ ਪਿੰਡ ਜੀ ਨਹੀਂ ਲੱਗਦਾ, ਜੇ ਮੈਂ 2-4 ਦਿਨ ਜਾ ਗਿਆ ਸੀ, ਮੈਨੂੰ ਨੀਂਦ ਨਹੀਂ ਆਈ, ਇੱਥੇ ਆ ਕੇ ਆਈ। ਠੀਕ ਹੈ ਜੀ, ਬਾਬਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਜਾਣਕਾਰੀ ਦਿੱਤੀ ਤੁਸੀਂ। ਅਸੀਂ ਵੀ ਤੁਹਾਡੇ ਕੋਲ ਆਏ ਅਤੇ ਸਾਡਾ ਵੀ ਬਹੁਤ ਮਨ ਖੁਸ਼ ਹੋਇਆ ਅਤੇ ਵਧੀਆ। ਤੁਸੀਂ ਹੈ ਨਾ, ਜਦੋਂ ਕੋਈ ਵੀ ਬੰਦਾ ਇੱਦਾਂ ਆਉਂਦਾ ਤਾਂ ਉਹ ਸੰਘਰਸ਼ ਬਾਰੇ ਹੋਰ ਵੀ ਪ੍ਰੇਰਿਤ ਹੁੰਦਾ ਵੀ ਯਾਰ ਉੱਥੇ ਜਾ ਕੇ ਦੱਸਦਾ ਵੀ ਯਾਰ ਉੱਥੇ ਆਪਾਂ ਚੱਲੀਏ ਵੱਧ ਤੋਂ ਵੱਧ। ਅਤੇ ਦੋਸਤੋ ਮੈਂ ਵੀ ਤੁਹਾਨੂੰ ਇਹੀ ਮੈਸੇਜ ਦਿੰਦਾ ਕਿ ਵੱਧ ਤੋਂ ਵੱਧ ਦਿੱਲੀ ਪਹੁੰਚੋ ਤਾਂ ਜੋ ਆਪਾਂ ਕਾਲੇ ਕਾਨੂੰਨ ਜਲਦੀ ਤੋਂ ਜਲਦੀ ਰੱਦ ਕਰਵਾ ਸਕੀਏ। ਆਸ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ, ਅੱਗੇ ਤੋਂ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤਦ ਤੱਕ ਲਈ ਰੱਬ ਰੱਖਾ।